झूठ बोलता है, ऐसा झूठ बोलता है। इन्हां दे पिछे दिमाग पाना खराब है, तुहानू नहीं पता। तारण साहब को हमारी हुण जान छड़ दिओ, इलैक्शन कराओ, तुहानू वी तुहानू किसे खुटे लैण लाईए सी। मरीम औरंगजेब को पुछो, ओ दिंदी ए, ओ हो हो, तोशा खाना नहीं, तोशा खाना उमरान खान ने घड़ी बेची सी ना, ओदी कमीशन लिती उन्हें, उन्हें बोलते नहीं। इनका पैसा चल रहा है, जो भी हो जाए, जितनी महंगाई हो जाए। हाँ जी, सॉरी मुझे आपने जगा दिया, मैं वाकई सोच में था, गहरी सोच में था। एक मिनट मैं प्रोग्राम शुरू करना था, आपने मुझे जगाया। अगर मैं गहरी सोच में इसलिए था नाज़रीन, बहुत ज्यादा गहरी सोच में था, क्योंकि अताह तारण साहब का बयान बड़ा अजीब करीब आ गया। पहले अस्सलाम वालेकुम, मैं हूँ आपका अपना सरफराज विकी अल मशहूर सुसरा। देखे ये भी भूल गया था मैं कि यहाँ से मैंने शुरू करना था, क्योंकि उन्होंने मुझे ये बताया है, अताह तारण साहब कह रहे हैं कि जी मैं तो किराए के घर में रहता हूँ और जिसका किराया है 3 लाख रुपया, यानी 3 लाख रुपया किराए के अंदर बंदा रह रहा हो तो उसकी कितनी आमदनी होगी, जो 3 लाख रुपया किराया ही दे रहा है। मुझसे 10,000 नहीं दिया जा रहा, 15,000 नहीं दिया जा रहा, परेशान है हम, एकदम पहली आती है परेशान हो जाते हैं, मालूम कार के ना सामान चुक के बाहर छुटांगे। ये 3 लाख रुपया कहाँ से आ रहा है भैया किराया? आखिर जिस घर का 3 लाख रुपया किराया गया, उसके अखराजात भी ज्यादा होंगे, उसके मामलात भी होंगे, 8-10 लाख से तो पैंदा ही होएगा। और कह रहे हैं ये बैग चेक, फिर बैग नहीं आते तो भैया कहाँ से आता है ये पैसा? मेरे साथ रहिए, लोगों से बात करते हैं। जमाना चला गया, क्या जिसने पता ही नहीं गा सी रोटी किन्ने दी है, लड़का काम करता अल मंजूर से, ओदा किराया जिन्हें 15,000 रुपया, तनखा जी ना 16,000 रुपया। और मैं उन्होंने पता किया, मैं क्या यार तू किसा गुजारा करना, कहना अल्लाह की जात है यही गुजारा करने वाली। बिल्कुल सही, अताह साहब ने समझा दो जरा कुछ। अताह साहब ने की समझाना, वो समझे समझाए ना। अस्सलाम वालेकुम सर। वालेकुम अस्सलाम सर, कैसे हैं आप? ठीक हैं? दुआएं हैं आपकी। आज तो निखर के खलोते, शायद गाहक लग रहे दुकान दे नहीं अपने लब ਸਾਡਾ ਕਹਿਣ ਦਾ ਮਕਸਦ ਇਹ ਹੈ बड़ा अजीबो गरीब सा बयान दे रहे हैं, कहते जी मुझे कहते हैं बैग आते हैं आपके पास, मेरे पास तो किराए का घर है और उसका 3 लाख रुपया किराया है, 3 लाख रुपया किराया जिस घर का होगा दिमाग पाना खराब है, तुहानू नहीं पता। ये वो हिसाब है जो इमरान खान साहब बैठे थे ना, उदो भी कहते थे जी मेरा 2 लाख ही गुजारा नहीं होता, और इन्हें कहता मेरा 3 लाख। ये सब बेवकूफ बना रहे ने सानू, और असीं इन्हां दे पिछे लगे हुए, तो खुदा का ना है उत्ते बैठा है, ओदे को डरो और ओदे कोलो मंगो, उन्हें रिजक का वादा किया, वो देगा और देंदा है। और ए निज़ाम अल्लाह ही चला रहे इस वक्त जो हालात बनाए ने, कोई भी पार्टी ले लो, कोई भी पार्टी ले लो। एक पैगाम अताह तारण साहब ने, ओ छड़ दियो सर इन्हां दे पिछे, मैं कह रहा फजूल है, सो मेरी गल अज माइंड ना करना। इस टाइम जो हालात इन्होंने बनाते ने ना,
ਇਹਨਾਂ ਦੇ ਪਿੱਛੇ ਕਿਸੇ ਪਾਰਟੀ ਦੇ ਕਿਸੇ ਜਮਾਤ ਦੇ ਪਿੱਛੇ ਲਾ ਕੇ ਕਿਸੇ ਦੇ ਵੀ ਪਿੱਛੇ ਲੱਗ ਕੇ ਆਪਣੇ ਆਪ ਨੂੰ ਦਿਮਾਗ ਪਾਉਣਾ ਬੋਲਣਾ ਕਿਸੇ ਨੂੰ ਬੁਰਾ ਭਲਾ ਕਹਿਣਾ ਇਹ ਬੰਦ ਕਰ ਦਿਓ। ਉਸ ਮੈਂ ਚਾਹੁੰਦਾ ਵਾਂ ਆਪਣੀ 22 ਕਰੋੜ ਆਵਾਮ ਦੇ ਉੱਤੇ ਇਹ ਆਪਣੇ ਆਪ ਨੂੰ ਬਦਲੋ। ਅਸੀਂ ਬਦਲੀਏ ਆਪਣੇ ਆਪ। ਬਹੁਤ ਅੱਛੀ ਬਾਤ ਕੀ ਹੈ ਕਿ ਹਮੇ ਬਦਲ, ਸਾਡੇ ਨਬੀ ਦਾ ਫਰਮਾਨ ਹੈ ਕਿ ਜੈਸੀ ਆਵਾਮ ਵੈਸੇ ਹੁਕਮਰਾਨ। ਆਹ ਬਹੁਤ ਚੱਲੀਏ ਤੇਲ ਤੁਸੀਂ ਪਾਉਣਾ। ਅੱਛਾ ਅੱਜ ਕੱਲ੍ਹ ਇੰਜੀ ਹੈ। ਹਾਂਜੀ ਕੋਈ ਬੰਦਾ ਵੀ ਜਾਂਦੇ ਘਰ ਲਿਫਟ ਚਾਹੀਦੀ ਆਹੋ ਚਾਹੀਦੀ ਤੇਲ ਤੂੰ ਪਵਾਇਆ। ਹਾਂ ਤੇਲ ਸਹੀ ਗੱਲ ਹੈ। ਉਹ ਗਾਣਾ ਵੀ ਹੁਣ ਫਿੱਟ ਹੋ ਰਿਹਾ। ਗੱਡੀ ਮੈਂ ਚਲਾਉਣੀ ਆ ਕੀ ਤੇਲ ਮੈਂ ਤੇਲ ਤੂੰ ਪਵਾ ਦੇ ਗੱਡੀ ਲਿਆਵਾਂਗੇ ਤੇਲ ਤੂੰ ਪਵਾਉਣਾ। ਸਹੀ ਗੱਲ ਹੈ। ਤੇਲ ਜਿਹੜਾ ਨਾ ਉਹ ਈਜ਼ੀ, ਤੇਲ ਤੋਂ ਬਗੈਰ ਤਾਂ ਹੁਣ ਕੁਛ ਵੀ ਨਹੀਂ ਜੀ। ਤੇਲ ਜਿਸ ਤਰ੍ਹਾਂ ਦਾ ਕਰਤਾ ਇਹਨਾਂ ਨੇ, ਕਿਉਂਕਿ ਤੇਲ ਕੱਢ ਦਿੱਤਾ। ਹਾਂ ਤੇਲ। ਅੱਛਾ ਤੇਲ ਤੋਂ ਨਿਕਾਲ ਦਿਆ ਇਹਨਾਂ ਨੇ ਬਾਅਦ ਕਿ ਅਤਾ ਤਾਰੜ ਸਾਹਿਬ ਹੈ ਇੰਟਰਵਿਊ ਮੈਂ ਕਹਿ ਰਹੇ ਹੈ ਅਤਾ ਤਾਰੜ ਸਾਹਿਬ ਕਿ ਜੀ ਮੁਝੇ ਕਹਤੇ ਜੀ ਬਰੀਫ ਕੇਸ ਆਤੇ ਔਰ ਫਲਾਂ ਆਤਾ ਹੈ, ਮੈਂ ਤੋ ਕਿਰਾਏ ਕੇ ਘਰ ਮੇ ਰਹਿਤਾ ਹੂੰ ਔਰ 3 ਲੱਖ ਰੁਪਇਆ ਕਿਰਾਇਆ ਉਸ ਘਰ ਕਾ। ਹਾਂ ਕਿਤਨੀ ਈਜ਼ੀਲੀ ਕਹਿ ਰਹੇ, 3 ਲੱਖ ਰੁਪਇਆ ਕਿਰਾਇਆ ਕਹਿ ਰਹੇ। 2 ਲੱਖ ਰੁਪਇਆ ਤਨਖਾਹ ਹੈ, 3 ਲੱਖ ਰੁਪਇਆ ਕਿਰਾਇਆ। ਇਸ ਕਾ ਹਿਸਾਬ ਕਿਤਾਬ ਕੀ ਸਮਝ ਹੀ ਨਹੀਂ ਆ ਰਹੀ ਕਿ ਕਿਆ। ਹਾਂ ਇਹ ਵੈਸੇ 3 ਲੱਖ ਰੁਪਇਆ ਕਿਰਾਇਆ, 3 ਲੱਖ ਰੁਪਇਆ ਕਿਰਾਇਆ ਕਿੱਥੋਂ ਰਿਹਾ ਹੈ ਆ ਪਤਾ ਨਹੀਂ ਕਿੱਥੋਂ ਰਿਹਾ। 2 ਨੰਬਰ ਕੀ ਕਮਾਈ ਹੈ ਔਰ ਕਿਆ, 2 ਨੰਬਰ ਕੀ ਕਮਾਈ ਹੈ। ਬਿਲਕੁਲ ਸਹੀ, ਹਮਾਰੇ ਲੋਕੋਂ ਕਾ ਤੋ ਯਹਾਂ ਪੇ ਇਤਨਾ ਇਤਨੀ ਮਿਹਨਤ ਕਰਨੇ ਕੇ ਬਾਅਦ ਗੁਜ਼ਾਰਾ ਨਹੀਂ ਹੋ ਰਹਾ, ਇਹ 2-2, 3-3 ਲੱਖ ਰੁਪਇਆ ਕਿਰਾਇਆ ਪਤਾ ਨਹੀਂ ਕਿਸ ਤਰ੍ਹਾਂ ਦਿੱਤੇ ਹੈ ਯਾਰ। ਯਹਾਂ 15,000 ਰੁਪਇਆ ਕਿਰਾਇਆ, 18,000 ਰੁਪਇਆ ਕਿਰਾਇਆ, ਮੁਝੇ ਟੈਂਸ਼ਨ। ਹਾਂਜੀ ਮੈਂ ਨਹੀਂ ਦੇ ਪਤਾ ਐਸੇ ਹੀ 3 ਲੱਖ ਰੁਪਇਆ ਕਿਰਾਇਆ ਜਿਸ ਤਰ੍ਹਾਂ ਕਰਕੇ ਥੋੜਾ ਜਿਹਾ ਜ਼ਿਆਦਾ। ਹੜਤਾਲ ਕੀ ਕਾਲ ਹੈ ਲੇਕਿਨ ਬੀਬੀ ਹਮ ਆਏ ਹੋਏ ਇਸ ਲਈ ਕਿ ਕਿਰਾਏ ਹੈ ਹਮਾਰੇ, ਇਸੀ ਵਜ੍ਹਾ ਸੇ ਹਮ ਯਹਾਂ ਪੇ ਆ ਕੇ ਸੁਬਹ ਕੇ ਖੜੇ ਹੋਏ ਕਿ ਚਲੋ ਯਾਰ ਰਾਤ ਨੂੰ ਕੁਛ ਕੁਛ ਨਾ ਕੁਛ ਤਾਂ ਪੈਸੇ ਵੱਟ ਕੇ ਜਾਵਾਂਗੇ ਨਾ, ਕੁਛ ਨਾ ਕੁਛ ਤਾਂ ਵੱਟ ਕੇ ਜਾਵਾਂਗੇ, ਸਾਡਾ ਕਿਰਾਇਆ ਐਡਜਸਟ ਹੋਏਗਾ ਵਿੱਚ। ਲੇਕਿਨ ਇਹਨਾਂ ਦੀਆਂ ਜਿਹੜੀਆਂ ਇਹ ਸਿਰਫ ਆਈ ਲੁੱਟਣ ਵਾਸਤੇ, ਜਿਹੜਾ ਵੀ ਆਉਂਦਾ ਨਾ ਪਾਕਿਸਤਾਨ 'ਚ ਸਿਰਫ ਲੁੱਟਣ ਵਾਸਤੇ ਹੀ ਆਉਂਦਾ। ਹਾਂ ਚੁੱਪ ਕਰਕੇ ਲੁੱਟੀ ਜਾ ਰਹੇ, ਲੁੱਟੀ ਜਾ ਰਹੇ ਨੇ, ਆਪਣੇ ਆਪ ਨੂੰ ਲੁਟਵਾ ਰਹੇ। ਹਾਂ ਲੁਟਵਾਏ ਜਾ ਰਹੇ, ਪਾਕਿਸਤਾਨ ਜ਼ਿੰਦਾਬਾਦ, ਪਾਕਿਸਤਾਨ ਜ਼ਿੰਦਾਬਾਦ। ਅਤਾ ਤਾਰਾ ਸਾਹਿਬ ਕੋ ਹਮਾਰੀ ਹੁਣ ਜਾਨ ਛੱਡ ਦਿਓ, ਇਲੈਕਸ਼ਨ ਕਰਾਓ, ਤੁਹਾਨੂੰ ਵੀ ਤੁਹਾਨੂੰ ਕਿਸੇ ਖੁੱਡੇ ਲੈਣ ਲਾਈਏ ਸੀ ਭਾਈ। ਮੈਂ ਤਾਂ ਤੁਹਾਨੂੰ ਦੇਖ ਕੇ ਬੜਾ ਖੁਸ਼ ਹੁੰਦਾ, ਮੈਂ ਤਾਂ ਤੁਹਾਨੂੰ ਦੇਖ ਕੇ ਬੜਾ ਖੁਸ਼ ਹੁੰਦਾ, ਯਕੀਨ ਕਰੋ। ਮੈਂ ਤਾਂ ਤੁਹਾਨੂੰ ਦੀਦੇ ਦੇਖਣਾ, ਮੈਂ ਕਿਹਾ ਮੇਰਾ ਚੁੰਮੀ ਵਾਲਾ ਬਾਦਸ਼ਾਹ ਆ ਗਿਆ ਯਾਰ। ਮੈਨੂੰ ਨਾ ਦੱਸਣ ਨਾ ਸੁਭਾਸ਼ ਸ਼ਰੀਫ ਮਿਲਾਇਆ ਸੀ, ਉਹ ਕਹਿੰਦਾ ਯਾਰ ਪੈਂਟ ਕੋਟ ਤੂੰ ਮੇਰਾ ਪਾ ਲਿੱਤਾ ਤੇ ਪ੍ਰੋਪਰ ਕੰਡਾ ਕਰਨਾ ਪਿਆ, ਤੂੰ ਮੈਨੂੰ ਵਾਪਸ ਹੀ ਦੇ ਦੇ। ਉਹ ਵੀ ਪਿਆ, ਮੈਂ ਉਹ ਵੀ ਮਿਲਿੱਤਾ ਇੱਕ ਸਵਾਰੀ ਸੂਟ ਹੈ, ਉਹ ਮੈਂ ਕਿਹਾ ਤੂੰ ਲੋਕਾਂ ਨੂੰ ਜੋ ਵੇਚਣ ਤੂੰ ਸਾਨੂੰ ਵੇਚ ਦੇ ਬਾਹਰ ਜੋ ਵੇਚਣ। ਮੈਂ ਕਹਿੰਦਾ ਡੇਲੇ ਬਾਹਰ ਆ ਗਏ ਨੇ ਮੰਗਾਈ ਨੇ, ਡੇਲੇ ਬਾਹਰ ਕੱਢਦੇ ਨੇ ਸਾਡੇ। ਉਹ ਭਾਈ ਮੰਗਾਈ ਹੋ ਗਈ ਹੈ, ਅੱਧਾ ਚਾਹ ਦਾ ਕੱਪ ਪੀਓ ਵੀ ਮੰਗ ਕੇ, ਜਿਹੜਾ ਅਤਾ ਮੁਹੰਮਦ ਅੜ ਜਿਹੜਾ ਉਹਦਾ ਪੁੱਤਰ ਇਹਦਾ ਰਫੀਕ ਤਾੜ ਦਾ, ਉਹ ਕਬਰ ਵੀ ਵਿਚਾਰਾ ਅੱਲਾ ਨੂੰ ਜਨਨ ਸੀ ਕਰੇ, ਨੇਕ ਆਦਮੀ ਸੀ, ਇਹ ਪਤਾ ਕਿੱਥੋਂ ਆ ਗਿਆ ਮਾਤਰ ਝੂਠ ਬੋਲਦਾ, ਐਸਾ ਝੂਠ ਬੋਲਦਾ। ਤੇ ਕਿੱਥੋਂ ਸਾਡੇ ਚੋਂ ਕੱਢਣਾ ਉਹਨੇ, ਉਹ ਕਿੱਥੋਂ ਕੱਢਣਾ ਉਹਨੇ, ਤੁਹਾਨੂੰ ਮੈਂ ਸਹੀ ਗੱਲ ਸਾਡੇ ਚੋਂ ਕੱਢਣਾ ਉਹਨੇ। ਹਾਂ ਤੇ ਹੋਰ ਕੀ ਹੈ, ਪਾਪੜ ਸਿਰ ਮਾਰੋ ਸਿਰ ਪਾ ਦਿੰਦਾ। ਮੈਂ ਇੱਕ ਦਿਨ ਲੈ ਆਇਆ, ਮੇਰੀ ਬੇਟੀ ਕਹਿੰਦੀ ਪਾਪਾ ਜੀ ਆਟਾ ਲੈ ਕੇ ਆਇਆ, ਮੈਂ ਕਿਹਾ ਬੇਟਾ ਆਟਾ, ਕਹਿੰਦਾ ਆਟਾ ਤਾਂ ਬਹੁਤ ਅੱਛਾ। ਮੈਂ ਕਿਹਾ ਬੇਟਾ ਕੋਈ ਗੱਲ ਨਹੀਂ, ਮੈਂ ਨਾ 4 ਕਿਲੋ ਆਟਾ ਦੀ ਵਾਈਟ ਪਾਇਆ ਤੇ ਫਿਰ ਨਵਾਜ਼ ਸ਼ਰੀਫ ਵਰਗਾ ਰੰਗ ਹੋਇਆ ਗੋਰਾ ਚਿੱਟਾ, ਉਹਨਾਂ ਦੇ ਮੇਰੇ ਵਰਗੇ ਕਾਲਾ ਰੰਗ ਹੋਇਆ ਸੀ। ਮਰੀਮ ਔਰੰਗਜ਼ੇਬ ਕੋ ਪੁੱਛੋ, ਉਹ ਦਿੰਦੀ ਏ ਉਹ ਤੋਸ਼ਾ ਖਾਨਾ ਜੀ ਨੀ, ਤੋਸ਼ਾ ਖਾਨਾ ਉਮਰਾਨ ਖਾਨ ਨੇ ਘੜੀ ਵੇਚੀ ਸੀ ਨਾ, ਉਹਦੀ ਕਮਿਸ਼ਨ ਲਿੱਤੀ ਉਹਨੇ, ਹੁਣ ਬੋਲਦੇ ਨੀ ਉਹ ਕਿਤੇ ਕੀ ਘੜੀ ਕਮ ਤੋਸ਼ਾ ਖਾਨਾ ਦੀ। ਉਹਨੂੰ ਜਾਣ ਮੈਂ ਕੀ ਪੈਗਾਮ ਦਾ, ਕਾਲਾ ਕੋਟ ਪਾ ਕੇ ਬਿੱਟਾ ਇਹਨਾਂ ਨੂੰ, ਉਹਦੇ ਤੋਂ ਲੈ ਮੇਰੇ ਨਾਲ ਆ ਕੇ ਜਿੱਤ ਲਵੇ ਕੇਸ, ਕੇਸ ਨਹੀਂ ਜਿੱਤ ਸਕਦਾ, ਉਹਨੂੰ ਬੋਲਣ ਨਹੀਂ ਆਉਂਦਾ। ਉਹ ਫਿਲਮ ਦੇਖੀ ਹੈ ਤੇਰੀ ਰਾਤ ਮੈਂ ਦੀਆ ਤੇਰੇ ਹੱਥ ਮੈਂ, ਜਨਮਨ ਜਨਮਨ ਫਿਲਮ ਹੈਗੀ ਹੈ ਇਹ, ਉਹ ਮੈਂ ਤੁਹਾਨੂੰ ਜਨਮਨ ਕਹਿ ਰਿਹਾ।
ਤਾਂ ਜਿਹੜੇ ਹਾਲਾਤ ਨਸਣ ਤੇ ਦਿਲ ਕਰਦਾ ਓਏ ਹਾਏ ਜੋ ਹਾਲਾਤ ਹੋਏ ਸਹੀ ਗੱਲ ਹੁਣ ਤੇ ਰੋਣ ਤੇ ਦਿਲ ਕਰਦਾ ਯਕੀਨ ਹੁਣ ਤੇ ਰੋਣ ਨੂੰ ਵੀ ਦਿਲ ਨਹੀਂ ਕਰਦਾ ਅਥਰੂ ਹੀ ਖਤਮ ਹੋ ਗਏ ਨੇ ਅਥਰੂ ਹੀ ਮੁੱਕੇ ਨੇ ਕੁਝ ਕਰਦੀਆਂ ਨੇ ਅੱਖਾਂ ਕਰਦੀਆਂ ਨੇ ਓਏ ਹੋਏ ਬਿਲਕੁਲ ਸਹੀ ਅੱਲਾ ਮਾਫੀ ਦੇ ਅੱਲਾ ਮਾਫੀ ਹੁਣ ਤੇ ਕੋਈ ਫੋਜ ਕਿਤੇ ਜਾਵੇ ਪਾ ਕਹਿੰਦਾ ਠੀਕ ਹੈ ਯਾਰ ਚੰਗਾ ਹੋਇਆ ਭਾਰ ਲੱਥਾ ਸਰ ਉਹਨਾਂ ਨੂੰ ਵੀ ਟੈਨਸ਼ਨ ਬਣ ਜਾਂਦੀ ਕਬਰ ਤੇ ਵੀ ਟੈਕਸ ਲੱਗ ਗਿਆ ਨਾ ਪਤਾ ਨਹੀਂ ਓਏ ਕਬਰ ਤੇ ਪਿੱਛੇ ਮੈਂ ਕੀਤੀ ਉੱਥੇ ਵੀ ਇਹੀ ਆ ਵੀ ਟੈਕਸ ਅਗਲੇ ਜਾਨ ਵੀ ਇਹੀ ਆ ਕਿਹਾ ਕਿ ਘਰਦਿਆਂ ਨੂੰ ਹੌਸਲਾ ਦੇਈ ਜਾ ਰਹੇ ਜਿਹੜਾ ਆਖਰੀ ਦਮਾਂ ਤੇ ਨੂੰ ਕੇ ਜਾ ਰਹੇ ਬਚ ਜਾਏਗਾ ਅੱਛੇ ਪਰ ਨਹੀਂ ਕਬਰ ਵਿੱਚ ਵੀ ਨਹੀਂ ਜਾਨ ਛੁੱਟਣੀ ਤੇਰੀ ਨਹੀਂ ਨਹੀਂ ਛੁੱਟਣੀ ਉੱਥੇ ਵੀ ਟੈਕਸ ਦੇਣਾ ਪੈਣਾ ਟੈਕਸ ਸਹੀ ਗੱਲ ਇੱਕ ਅੱਧ ਬਾਹਰ ਰੱਖਿਆ ਕਰਨਾ ਹੈ ਆਹੋ ਟੈਕਸ ਦੇਣ ਲਈ ਦੇਣ ਲਈ ਆਪ 3 ਲੱਖ ਰੁਪਏ ਕਿਰਾਏ ਤੇ ਘਰ ਕੇ ਬੈਠੇ ਹੋ 3000 ਨਹੀਂ ਵਾਰ ਵਾਰਾ ਕਰਤਾ 3 ਲੱਖ ਹੈ 3 ਲੱਖ ਹੈ ਕਹਾਂ ਦੇ ਆਤੇ ਹੋਣਗੇ 3 ਲੱਖ ਰੁਪਏ ਅਗਰ ਕਿਰਾਇਆ ਦੇ ਰਿਹਾ ਬੰਦਾ ਉਸ ਘਰ ਕੇ ਅਖਰਾਜਾਤ ਵੀ ਹੋਣਗੇ ਜ਼ਾਹਿਰ ਹੈ ਬਿਨ ਲੋਗੋ ਕੋ ਆਮਦਨ ਹੈ ਇਨਕੇ ਪਾਸ ਹੈ ਇਨਕੇ ਪਾਸ ਚਲਤਾ ਹੈ ਇਨਕਾ ਇਨਕਾ ਚਲਤਾ ਹੈ इनका पहिया चल रहा है जो भी हो जाए जितनी महंगाई हो जाए जितनी मर्जी महंगाई हो जाए इनका पहिया चलता है और चलता ही रहेगा चलता रहेगा बहरहाल नाज़रीन आपने गरीब आदमी हाय हाय जब भी पिसेगा गरीब आदमी पिसेगा 3 लाख वाले किराए वाले बंदे नु कुछ नहीं होना कुछ नहीं होना सही गल है जो भी मरेगा 10000 वाले किराए वाले मरो 10 लाख भी हो जाए कोई टेंशन कोई टेंशन ਸਾਡੇ ਲਈ 10 ਰੁਪਏ ਬੜੇ ਔਖੇ ਨੇ ਭਾਈ ਬਹਰਹਾਲ ਨਾਜ਼ਰੀਨ हमारा काम होता है आपको हंसाना आपके चेहरे के आंसू चुराना हंसते रहे मुस्कुराते रहे हंसी वाली जिंदगी गुजारें कभी किसी की दिल आजारी मत कीजिएगा इज्जत दें इज्जत लें मोहब्बत बांटें और मोहब्बत हासिल करें और परवरदिगार पर यकीन रखें क्योंकि सब ताकतें मेरे रब के अंदर हैं और वही सब कुछ कर सकता है बेशक वही सब कुछ कर सकता है मस्के जानो को सब्सक्राइब करते रहे लाइक करते रहे कमेंट करते रहे और घंटी दबाना मत भूलिएगा क्योंकि ससुरा आपके साथ है क्योंकि ससुरा आपके साथ है।